ਸੇ ਮੇਰੀ ਦੁਕਾਨ ਦਾ ਹੀ ਆ ਇਹ ਸਾਡੇ ਪਿੰਡ ਇਹ ਦੁਕਾਨ ਮੇਰੀ ਦੁਕਾਨ ਦਾ ਹੈ। ਹਾਂ ਵਾਕਿਆ ਇਸ ਤਰ੍ਹਾਂ ਹੀ ਲੱਗਦਾ ਟੀਵੀ ਇਹ ਲੜਿਆ ਸੀ ਮੇਰਾ ਇਹ ਦੇਖ ਨੰਗਾ ਫਟਾਫਟ ਬਾਹਰ ਨਿਕਲੋ ਦੋ ਮਸ਼ੀਨ ਦੇਖਾਂ ਕਿਸ ਤਰ੍ਹਾਂ ਹੀ ਲਿਖਦੀ ਆ। ਹਾਂ 2 ਮਿੰਟ में हो गए कोई 5 सेकंड लगता ਉਹ 2 ਮਿੰਟ ਪੂਰੇ ਰਿਹਾ ਮੈਂ यार यार देखो, वीडियो बनाई ਮੇਰੇ ਕੋ ਘੜੀ ਸੀ ਇਹ ਦੇਖਾਂ ਵੀਡੀਓ ਹੈ ਬਾਬਾ अब वीडियो ਉੱਥੇ ਬੜੀ ਸੀ ਪਰ ਕੈਮਰਾ ਲੇਕਿਨ ਆ ਵੱਡੇ ਝਟਕਾ ਨਾ ਛੋਟਾ ਝਟਕਾ ਨਾ ਜਿਹੜਾ ਉਹ ਬਾਹਰ ਦੇ ਰਹੇ ਸੀ ਪਹਿਲੇ ਛੋਟੇ ਝਟਕੇ ਲੱਗੇ ਨਾ ਫਿਰ ਵੱਡਾ ਝਟਕਾ ਯਾਰ, ਖਤਮ ਹੋ ਗਿਆ ਜੀ।